ਸਰਜਰੀ ਕਰਾਈ ਹੈ MGB, ਹਾਂਜੀ। ਉਸ ਵੇਲੇ ਤੁਹਾਨੂੰ ਕੀ ਪ੍ਰੋਬਲਮ ਸੀਗੀਆਂ, ਕਿੰਨਾ ਵਜ਼ਨ ਸੀ, ਹੋਰ ਕੀ ਦਿੱਕਤਾਂ ਸੀ? ਸਭ ਤੋਂ ਵੱਡੀ ਪ੍ਰੋਬਲਮ ਤਾਂ ਮੇਰੀ ਸੀ ਡਾਇਬਟੀਜ਼ ਦੀ, ਤੇ ਮੈਨੂੰ ਕਾਫੀ 20 ਸਾਲ ਤੋਂ ਡਾਇਬਟੀਜ਼ ਸੀ। ਹੁਣ ਤਾਂ ਮੈਂ 4 ਇੰਜੈਕਸ਼ਨ ਲਾਉਂਦਾ ਸੀ, 2 ਸਵੇਰੇ 2 ਸ਼ਾਮ ਨੂੰ। ਇਨਸੂਲਿਨ ਲੱਗਦੀ ਸੀ? ਇਨਸੂਲਿਨ ਲੱਗਦੀ ਸੀ, Right. ਨਾਲ ਗੋਲੀਆਂ ਦਾ ਮੈਡੀਸਨ ਮੈਟਫੋਰਮਿਨ ਮਕੀ ਜੋ ਸੰਜਾੜੀ ਜੋ ਨਵੀਂ ਮੈਡੀਸਨ ਆਈ ਸੀ ਇਹਦੀ ਆਪਣੇ ਸ਼ੂਗਰ ਦੀ, ਉਹ ਸਾਰੀਆਂ ਖਾਂਦਾ ਸੀ। ਹਾਂਜੀ। ਸ਼ੂਗਰ ਦਾ ਇਨਸੂਲਿਨ ਚੱਲਦੀ ਸੀ, ਗੋਲੀਆਂ ਵੀ ਖਾਂਦੇ ਸੀ? ਹਾਂਜੀ ਤੇ ਹਾਂਜੀ। ਕਿੰਨੀ ਕੁ ਰਹਿੰਦੀ ਸੀ ਸ਼ੂਗਰ ਤੁਹਾਡੀ? ਸ਼ੂਗਰ ਕੰਟਰੋਲ ਹੁੰਦੀ ਸੀ, ਮਸੀ ਹੁੰਦੀ ਸੀ 180 160। ਅੱਛਾ। ਹਾਂਜੀ। ਇਹਦੇ ਤੇ ਹੁਣ ਫਿਰ ਇਨਸੂਲਿਨ ਦੀ ਲੋੜ ਰਹੀ ਆਪਰੇਸ਼ਨ ਤੋਂ ਬਾਅਦ? ਕਿੰਨੀ ਨਹੀਂ ਦੇਰ ਜੀ, ਲਾਈ? ਇਨਸੂਲਿਨ ਬਿਲਕੁਲ ਬੰਦ ਹੋ ਗਈ। ਅੱਛਾ। ਜਿਹੜੀ ਮੈਡੀਸਨ ਸੀ ਉਹ ਵੀ ਕਾਫੀ, ਜਿਹੜੀ ਹੂੰ। ਵੱਡੀਆਂ ਮੈਡੀਸਨ ਜਿਹੜੀ ਪੀ ਲੈਂਦੇ ਬਿਲਕੁਲ ਬੰਦ। ਹੁਣ ਸਿਰਫ ਮੈਂ ਇੱਕ ਨਾਰਮਲ ਮੈਡੀਸਨ 500 mg ਦੀ ਮੈਟਫੋਰਮਿਨ ਤੁਹਾਡੇ ਚੱਲ, ਖਾਂਦਾ। ਉੱਥੇ ਤੁਸੀਂ ਆਪਣਾ ਦਿਖਾਉਂਦੇ ਰਹਿੰਦੇ ਹੋ? ਹਾਂਜੀ ਆਪਣਾ ਹਾਂਜੀ ਅਮਰੀਕਾ ਦੇ ਵਿੱਚ ਡਾਕਟਰ ਹਾਂਜੀ। ਤੁਹਾਡੇ ਫੈਮਿਲੀ ਅਮਰੀਕਾ ਡਾਕਟਰ ਮੇਰੇ ਚੈੱਕ ਕਰਦੇ ਰਹਿੰਦੇ ਆ? ਹਾਂਜੀ, ਫੈਮਿਲੀ ਡਾਕਟਰ ਚੈੱਕ ਕਰਦੇ ਰਹਿੰਦੇ ਆ। ਹੁਣ ਐਵਰੇਜ ਤੁਹਾਡੀ ਚੈੱਕ ਕੀਤੀ ਸੀ ਜਿਹੜੀ HbA1c ਕਿੰਨੀ ਸੀਗੀ 3 ਮੰਥਸ ਵਾਲੀ ਜਿਹੜੀ ਆ? 5.3। 5.3। ਹਾਂਜੀ। ਸੋ ਵਿਚ ਇਜ਼ ਪ੍ਰੈਟੀ ਮਚ ਲਾਈਕ ਹਾਂਜੀ ਨਾਰਮਲ। ਹਾਂਜੀ। ਸੋ ਇਹਦੇ ਵਿੱਚ ਤੁਸੀਂ ਦੇਖੋ ਵੀ ਆਪਾਂ ਕੀਤਾ ਕੀ ਆ। ਇਹ ਲੱਗਦਾ ਐ ਵੀ ਇਹ ਐਵੇਂ ਕਿਵੇਂ ਹੋ ਸਕਦਾ, ਪਹਿਲਾਂ ਆਪਾਂ ਕਦੇ ਸੋਚਦੇ ਨਹੀਂ ਸੀ ਵੀ ਐ ਜਿਹਦੀ ਇੱਕ ਵਾਰੀ ਇਨਸੂਲਿਨ ਸ਼ੁਰੂ ਹੋ ਗਈ। ਹਾਂਜੀ। ਕਿਉਂਕਿ ਜਿਹੜਾ ਸਿਸਟਮ ਬਣਾਇਆ ਪ੍ਰਮਾਤਮਾ ਨੇ ਅੰਦਰ ਆਪਣੇ ਨਾ, ਉਹ ਹਾਂਜੀ। ਜਮ੍ਹਾਂ ਕਰਨ ਵਾਲਾ ਬਣਾਇਆ, ਕੰਜ਼ਰਵੇਟਿਵ ਡਿਜ਼ਾਈਨ ਆ। ਹਾਂਜੀ। ਉਹ ਇਹ ਸੋਚ ਕੇ ਜਮ੍ਹਾਂ ਕਰੀ ਜਾਂਦਾ ਵੀ ਇਹ ਔਖੇ ਟਾਈਮ 'ਚ ਕੰਮ ਆਊਗਾ। ਹਾਂਜੀ। ਪਰ ਹੁਣ ਆਪਣਾ ਸਿਸਟਮ ਬਦਲ ਗਿਆ। ਹੁਣ ਹਾਂਜੀ। ਆਪਾਂ ਕੋਈ ਜੰਗਲਾਂ 'ਚ ਜਾਂ ਖੇਤਾਂ 'ਚ 10-10 ਘੰਟੇ ਕੰਮ ਕਰਨ ਵਾਲਾ ਤਾਂ ਰਿਹਾ ਹਾਂਜੀ। ਨਹੀਂ। ਹੁਣ ਤਾਂ ਅੱਧਾ ਘੰਟਾ ਸੈਰ ਕਰਨ ਵਾਲੀ ਗੱਲ ਰਹਿ ਗਈ। ਹਾਂਜੀ। ਤੇ ਇਸ ਲਈ ਉਹ ਜਮ੍ਹਾਂ ਹੁੰਦਾ ਇੱਥੇ ਤੱਕ ਪਹੁੰਚ ਜਾਂਦਾ। ਤੇ ਹੁਣ ਆਪਾਂ ਨੇ ਇੱਕ ਤਾਂ ਸਟਮਕ ਦੀ ਕੈਪੈਸਿਟੀ ਘਟਾਈ ਆ, ਹਾਂਜੀ। ਨਾਲ ਖੁਰਾਕ ਨੂੰ ਅੱਗੇ ਕੱਢਿਆ, ਬਾਈਪਾਸ ਕੀਤਾ। ਹਾਂਜੀ। ਉਹਦੇ ਨਾਲ ਇਹ ਆ ਵੀ ਜਮ੍ਹਾਂ ਘੱਟ ਹੁੰਦਾ। ਹਾਂਜੀ। ਠੀਕ ਹੈ। ਪਲੱਸ ਸ਼ੂਗਰ ਦਾ ਕੰਟਰੋਲ ਤਾਂ ਤੁਸੀਂ ਦੇਖਿਆ ਹੋਣਾ ਆਪਰੇਸ਼ਨ ਤੋਂ ਇਮੀਡੀਏਟਲੀ ਬਾਅਦ ਬੈਟਰ ਕੰਟਰੋਲ ਹੋ ਜਾਂਦਾ ਨਾ। ਇਨਸੂਲਿਨ ਦੀ ਤਕਰੀਬਨ ਲੋੜ ਪੈਂਦੀ ਨਹੀਂ ਮੋਸਟਲੀ ਬਾਅਦ 'ਚ। ਦੇਖੋ ਜੀ, ਜਿਸ ਦਿਨ ਤੁਹਾਨੂੰ ਕੁਝ ਲੋੜ ਪਈ 15-20 ਦਿਨ? ਨਹੀਂ ਜੀ, ਨਹੀਂ, ਇਨਸੂਲਿਨ ਬਿਲਕੁਲ ਨਹੀਂ ਲਾਉਂਦਾ ਜੀ। ਸੋ ਇੱਥੇ ਇਹ ਵੀ ਦੇਖਣ ਵਾਲੀ ਗੱਲ ਆ ਕਿ ਭਾਰ ਤਾਂ ਹੌਲੀ ਘਟਿਆ। ਹਾਂਜੀ, ਭਾਰ ਹੌਲੀ ਭਾਰ ਕਿੰਨਾ ਆਪਣਾ 149 ਸੀਗਾ? 149 ਸੀ ਜਿੱਦਣ ਮੈਂ ਇੱਥੇ ਆਇਆ। ਸੋ 50 ਕਿਲੋ ਘਟ ਗਿਆ ਨਾ। 50 ਕਿਲੋ। ਤਾਂ ਇਹਦਾ ਮਤਲਬ ਆ ਕਿ ਜੇ ਆਪਰੇਸ਼ਨ ਤੋਂ ਅਗਲੇ ਦਿਨ ਤੋਂ ਹੀ ਸ਼ੂਗਰ ਕੰਟਰੋਲ ਹੋਣੀ ਸ਼ੁਰੂ ਹੋਈ ਆ, ਹਾਂਜੀ, ਉਹ ਕਾਹਦੇ ਨਾਲ ਹੋਈ ਆ? ਕਿਉਂਕਿ ਖੁਰਾਕ ਅੱਗੇ ਕੱਢਤੀ, ਬਾਈਪਾਸ ਹੋ ਗਿਆ। ਹਾਂਜੀ ਹਾਂਜੀ। ਉਹਦੇ ਨਾਲ ਹੁਣ ਜਿੱਥੇ ਜਾ ਕੇ ਉਹ ਟੱਚ ਕਰਦੀ ਆ ਨਾ ਤੁਹਾਡੀ, ਹਾਂਜੀ ਜਿਹੜੀ ਤੁਸੀਂ ਜੋ ਖਾਂਦੇ ਹੋ ਨਾ, ਜੇ ਮੰਨ ਲਓ ਪਹਿਲਾਂ ਇੱਥੇ ਟੱਚ ਕਰਦਾ ਸੀ, ਹਾਂਜੀ ਹੁਣ ਉਹ ਅੱਗੇ ਜਾਂਦਾ। ਹਾਂਜੀ ਸੋ ਕਿ ਨਵੀਂ ਜਗ੍ਹਾ, ਉੱਥੇ ਨਵੇਂ ਸੈਂਸਰ ਆ। ਹਾਂਜੀ। ਤੇ ਉਹ ਜਦੋਂ ਤੁਸੀਂ ਕੁਝ ਵੀ ਖਾਂਦੇ ਹੋ, ਉਹਨਾਂ ਨੂੰ ਜਿਹੜਾ ਸੈਂਸੇਸ਼ਨ ਜਿਹੜੀ ਆ, ਸਟਿਮੂਲਸ ਆ, ਹਾਂਜੀ, ਉਹ ਪੈਂਕਰੀਆਸ ਨੂੰ ਸਿਗਨਲ ਬੈਟਰ ਜਾਣ ਲੱਗ ਗਿਆ। ਹਾਂਜੀ। ਪੈਂਕਰੀਆਸ ਤਾਂ ਹੁਣ ਵੀ ਤੁਹਾਡਾ ਉਹੀ ਆ। ਹਾਂਜੀ। ਹੁਣ ਉਹ ਇਨਸੂਲਿਨ ਤੁਹਾਨੂੰ ਪ੍ਰੋਪਰ ਟਾਈਮ ਤੇ ਰਿਲੀਜ਼ ਕਰ ਦਿੰਦਾ। ਹਾਂਜੀ। ਪਹਿਲਾਂ ਉਹ ਸਲੀਪਿੰਗ ਮੋਡ ਚਲਾ ਗਿਆ ਸੀ, ਪਹਿਲਾਂ ਉਹ ਕਰਦਾ ਨਹੀਂ ਸੀ ਰਿਲੀਜ਼, ਕਿਉਂਕਿ ਜਿਹੜਾ ਰੋਜ਼ ਆਪਾਂ ਉਹੀ ਰੋਟੀਆਂ, ਉਹੀ ਸਿਸਟਮ ਚੱਲੀ ਜਾਂਦਾ, ਉਹ ਹੌਲੀ ਕਰਕੇ ਡੀਸੈਂਸਿਟਾਈਜ਼ ਹੋ ਜਾਂਦਾ। ਕਿਉਂਕਿ ਆ ਵੀ ਹੈ ਤਾਂ ਪ੍ਰਮਾਤਮਾ ਦੇ ਸਿਸਟਮ ਨਾਲ ਪੰਗਾ ਲਿੱਤਾ ਨਾ ਆਪਾਂ ਨੇ, ਪਰ ਇਹ ਪੰਗਾ ਕੈਲਕੂਲੇਟਡ ਆ। ਆਪਾਂ ਨੂੰ ਪਤਾ ਵੀ ਇਹਦੇ ਨਾਲ ਘੱਟ ਜਮ੍ਹਾਂ ਹੋ ਰਿਹਾ, ਲਿਵਰ ਵੀ ਸੌਖਾ, ਹਾਰਟ ਦਾ ਵੀ ਹਜੇ ਆਪਾਂ ਗੱਲ ਨਹੀਂ ਕੀਤੀ, ਜਿਹੜੀ ਤੁਹਾਡੀ ਇਕੋਕਾਰਡੀਓਗ੍ਰਾਫੀ ਕੀਤੀ ਸੀ, ਹਾਰਟ ਵੀ ਐਕਟੋਪਿਕਸ ਵਿੱਚ ਦੇ ਰਿਹਾ ਸੀਗਾ, ਤੇ ਹੁਣ ਉਹ ਵੀ ਆਰਾਮ ਨਾਲ ਚੱਲਦਾ, ਕਿਉਂਕਿ ਆਫਟਰ ਲੋਡ ਉੱਤੇ ਘਟ ਗਿਆ। ਇਸ ਲਈ ਇਹ ਮੈਡੀਕਲੀ ਸਾਰੇ ਪੱਖੋਂ ਗੁੱਡ ਆ। ਮਸਲ ਵੇਸਟਿੰਗ ਨਹੀਂ ਹੋਣ ਦੇਣੀ, ਵਰਜਿਸ਼ ਜ਼ਰੂਰੀ ਆ, ਤੇ ਡਾਈਟ ਦੇ ਵਿੱਚ ਰੋਟੀਆਂ ਤੇ ਨਹੀਂ ਜ਼ੋਰ ਦੇਣਾ ਜ਼ਿਆਦਾ।